ਮੈਂ ਤੂੰ ਲੈ ਆਉਂਦਾ ਆ ਤੁਹਾਡੇ ਤਾਂ ਬੰਦ ਤੇ ਦਈਏ ਨਹੀਂ ਬੰਦ ਦਈਏ ਰੱਖ ਲਿਆ ਮਾਮੇ ਘਰੋਂ ਠੀਕ ਹੈ ਤੇ ਰਾਤ ਨੂੰ ਮਾਮੇ ਘਰ ਚੱਲ ਗਿਆ ਸੀਗਾ ਤੇ ਇਸੇ ਗੱਲ ਅਰੇ ਰੱਖ ਲੋ ਤੂੰ ਲੈ ਆਉਂਦਾ ਆ ਤੁਹਾਡੇ ਤਾਂ ਬੰਦ ਤੇ ਦਈਏ ਅਰੇ ਬੀ ਨੀ ਚਾਹੀਦਾ ਬੀ ਸਾਡੇ ਚੋ ਕੱਢ ਕੇ ਬੀ ਹੁਣ ਨੀ ਪੀਂਦੇ ਸਬਰੀਆਂ ਵਾਸਤੇ ਆ ਪਿੰਡ ਚ ਤੇ ਵੱਜਣਾ ਸੁੱਕੇ ਨੇ ਕਿਰਨਾਂ ਦੀ ਪੈਲੀ ਲਈ ਰਹੇ ਚਮਾਰਾਂ ਦੀ ਚਮਾਰਾਂ ਦੀ ਸੁੱਕਾ ਕੀ ਵੱਜੂਗਾ ਚਮਾਰ ਪਹਿਲਾਂ ਮੋਰੀ ਕੱਢਣੀ ਫਿਰ ਪਾਉਣਾ ਸੀ ਜੇ ਖਿਲਰ ਗਿਆ ਤਾਂ ਮਜ਼ਾ ਆਜੂ ਖਿਲਰ ਜੀ ਖਿਲਰ ਜੇ ਨਿੱਖਾ ਮਿੱਠਾ ਪਿਆ ਇਹਨਾਂ ਨੂੰ ਤੈਨੂੰ ਮੈਂ ਕੀ ਕਿਹਾ ਸੀ ਮੈਂ ਦੰਦਾਂ ਦਿਨ ਆਪੇ ਪਾਉਣੀ ਨਾਲ ਨੀ ਸਾਰੇ ਨੇ ਗਏ ਵੀ ਆਪੇ ਪਾਉਣੇ ਜਾਣ ਪਿੱਛੇ ਮੈਂ ਕਹਿੰਦੇ ਮਿੱਟੀ ਪਾ ਕੇ ਨਹਾਉਂਗਾ ਜੀ ਬਰਫੀ ਖਾਣ ਲੱਗਾ ਇਹ ਨੀ ਪਤਾ ਮਿੱਟੀ ਉਹਦੇ ਵਿੱਚ ਬਾਬਾ ਤੇ ਪੂਰਾ ਬਣੇ ਆਦਤ ਲੱਗੀ ਕੀ ਬਾਤ ਸੁੱਕਾ ਚਮਾਰ ਬੜਾ ਖੋਜੋਗੇ ਅੱਗੇ ਨੇ ਕਾਕੇ ਨੂੰ ਪਾ ਲਿਆਉਂਦੇ ਹੋਏ ਪੂਰੀ ਭਰ ਦੋ ਕਿੱਦਾਂ ਬਾਬਿਓ ਗੱਲੇ ਚ ਪਾ ਲਈ ਆਪਦੇ ਫੁੱਟੇ ਨੀ ਦਿੰਦੇ ਨੇ ਗੱਲੇ ਚ ਪਾ ਲਾ ਚੱਲ ਤੂੰ ਸਾਂਭ ਲਾ ਕੋਈ ਚੇਤਾ ਆ ਗਿਆ ਛਾਪੀ ਬੋਤਲ ਫੜੀ ਸਵਾਦ ਆ ਗਿਆ ਭੈਣ ਤੇ ਆਊਗਾ ਕਿਉਂ ਨੀ ਯਾਰ ਪੈਗੀ ਆ ਪੂਰਾ
ਜਨਰੇਟਰ ਲਿਆਂਦਾ ਬਈ, ਹੁਣ ਚੱਲੇ ਡੀਜ਼ਲ ਆਪਣੇ ਜਨਰੇਟਰ ਵਾਸਤੇ। ਗੱਡੀਆਂ ਹੀ ਗੱਡੀਆਂ ਹੋ ਗਈਆਂ ਤੇ ਰਾਤ ਨੂੰ ਹੋਰ ਗੱਡੀਆਂ ਸੀ। ਕੈਮਰੇ ਚ ਵੇਖਣ ਦੇ ਜਾਣਦੇ ਜਾਣਦੇ ਕਿਉਂ ਯਾਰ ਮੇਰਾ ਕੈਮਰਾ ਅੱਡੇ ਆ। ਉਹ ਬਈ ਪਹੁੰਚ ਗਿਆ ਹੁਣ ਪਾਉਣ ਨੇ ਤੇਲ। ਪਾਲਾ ਸਿੰਘ ਓਏ ਪਾਲਾ ਸਾਹਿਬ, ਉਹ ਪਾਣੀ ਦੇ ਵਿੱਚ ਮੋਟਰ ਆ ਪਹਿਲਾਂ ਗਲਤ ਪਾਸੇ ਲੈ ਗਿਆ। ਉਹ ਅੱਗ ਲੱਗ ਗਈ ਓਏ ਪੁਰਾਣੇ ਚ। ਸੁਗਰ ਹੋਇਆ ਵਾਲ ਨੀ ਸੜੇ ਤੇਰੇ। ਲਓ ਬਈ ਆਪਾਂ ਆ ਗਏ ਸੀ ਆਪਣੇ ਦੂਜੇ ਫਾਰਮ ਹਾਊਸ 'ਚ। ਉੱਧਰ ਆਪਣੇ 20 ਕਿੱਲੇ ਆ ਉਹ ਆਪਾਂ ਦਿੱਤੀ ਵਾਹ, ਠੀਕ ਹੈ। ਅਤੇ ਇਹ ਆਪਣੇ 5 ਕਿੱਲੇ ਬਚੀ ਸੀ ਅਤੇ ਆਪਾਂ ਹੁਣ ਆ ਗਏ ਵਾਹੁਣ। ਕੀ ਉਹ ਜਿੰਦਾ ਆਪਾਂ ਵਾਹੁਣ ਲਿਆ ਵਹੀਂ ਵਾਲ ਸੜੇ ਜਾਂ ਨਹੀਂ ਸੜੇ? ਸੜ ਗਏ ਸਾਰੇ, ਲਾਲ ਹੋ ਗਿਆ ਭੈਣ ਚੋਦ। ਚੱਲ ਫੇਕ ਇੰਨਾ ਕੁ ਤਾਂ ਹੁੰਦਾ ਹੀ ਆ ਯਾਰ, ਇਹਦੇ ਕੀ ਹੁੰਦਾ। ਅੱਧੇ ਬੰਦੇ ਆਪਣੇ ਉੱਥੇ ਆ, ਅੱਧੇ ਅਸੀਂ ਆਪਾਂ ਇੱਥੇ ਆਏ ਹਾਂ। ਧੂੰਆਂ ਕਿੰਨਾ ਹੋ ਗਿਆ ਯਾਰ। ਓਏ ਅੱਗ ਦੇ ਹੋਏ ਤੋਬਾ ਤੋਬਾ। ਲਓ ਬਈ ਵਾਲ ਸਾਹਿਬ ਚੜ ਗਏ ਅੱਗ ਲਾਉਂਦੇ ਲਾਉਂਦਿਆਂ। ਆ ਹੁਣ ਬਣਾਇਆ ਜਾਂ ਬਾਅਦ ਚ?
ਹਾਂ ਹੁਣ ਬਣਾਏ ਬਾਅਦ ਚ ਥੋੜਾ ਥੋੜਾ ਹੋਰ ਵੱਡਾ ਬਣਦਾ ਥੱਕ ਗਿਆ ਬੜਾ ਬੜਾ ਥੱਕ ਗਿਆ ਕੀ ਚਲੋ ਹੁਣ ਮੈਂ ਵਾਰ ਨਾ ਤੂੰ ਤੋਂ ਰੈਸਟ ਲੈ ਲਾ ਮੈਂ ਵਾਰ ਨਾ ਚੱਪਲ ਦੇਖੀ ਮੇਰਾ